बिस्मिल्लाह रहमान रहीम। मेरा आयदा वेला देखलावे दोस्तों भैनों भाइयों बुजुर्गों मेरे पुत्रों अस्सलाम वालेकुम। मैं पिछे पूजने का वेला किया सी ते तां मैं दस्या सी कि मैं इहो जिहा गल्लां दस्सांगा जिहदे नाल तुहाडा वजन मोटा मोटे बंदे जिहड़े ने वो इंशाल्लाह तेजी नाल वजन थले जाएगा और बंदा सही समान हो जाएगा। भावें मेरी कोई बेटी है भावें मेरा भाई है। मोटापा एक बीमारी है और जिंदा असी खुद इलाज कर सकते। सानू किसी डॉक्टर की जरूरत नहीं, किसी डाइट की जरूरत नहीं। सिर्फ ये करना है कि जी अपने कुदरती गजावान ने ना उन्होंने शुरू ये कोई ऐसी मंत्र जंत्र नहीं रहा जरा आप ही कर नहीं सकते। सब तो पहले तो तुम ये मेरे को सुन लो कि जोड़े मोटे बंदे ने जोड़े मोटापे का शिकार ने उन्होंने किड़े किड़े भेद करने हैं। मोटा बंदा जिहड़ा मोटापे का शिकार है जिहदे चर्बी उहदा सब तो वड्डा प्लेग आ कि मैदे की बनी चीज़ उहने कोई नहीं खानी, कोई बोतल नहीं पीनी, मिठाई नहीं खानी, घ्यो घट इस्तेमाल करना है। रोज एक घंटा वाक करो हर सूरत विच, इह तां सब तो पहले मोटापे का सब तो वड्डा प्लेग है। इस तो अलावा वजन किस तरह तेज ना घटना है वो मैं तुम दस दिना, गौर ना सुनो। मैं आपके बेटे को कहूँगा कि तुम लिख भी देगा उत्ते आ जाएगा तुम्हारे को। तुसी मल्टीग्रेन आटा बना लेना जरा एक महीने वास्ते तुहाडा अपने सापना बना लेना, जरा एक महीने वास्ते खराब नहीं होगा, तौड़ा नहीं होगा। उन्हें कोई कैमिकल नहीं, कोई कुछ नहीं। करना की है जौ तुम 300 ग्राम ले लो, काले जड़े 100 ग्राम ले लो, गंदम 150 ग्राम ले लो, जवी 50 ग्राम ले लो, मकई 50 ग्राम ले लो, कलवंजी 50 ग्राम ले लो। इन्हों ग्रहण कर लो, पी लो, फिर इन्हों मिक्स कर लो। आटा ताड़ा तैयार हो गया, योजे जगह डब्बे पा के टक्कर ला के रखो तो वाह करना कि 50 ग्राम आटा कटना उन्होंने गुनना। जड़िया मेरिया बच्चिया धियां भैन जहाँ को रोटी ना बने वो थोड़ा जहा बचे गंदा आटा बना ला, तो जे रोटी इन बन जाए तो 25-25 ग्राम में दो रोटियां बना ला, सुबह खा ला, दोपहर खा ला, शाम खा ला, रोजे ने सुबह शाम खा ला। इस नाल की करना है ये गौर ना सुनो। नारदाना, पुदीना, सुरख सबज मर्च, अदरक ते थो इन्हें चटनी बना लो, काली मिर्च पा लो, अपने रसबे का चटनी बना लो, थोड़ी जी चटनी लवो, थोड़ी जी दही बना के मिक्स कर दे, ठीक खा लो तो खा लो। जे अगर तुझ जाए तड़ा बदल तेजी ना करो पर बाकी चीजा छोड़ो, सिर्फ चटनी ना रोटी खाओ। पहले दिन अपना बदल कर लो, उस 15 दिन बाद फिर अपना बदल कर लो, तो आपे पता लग जाएगा कि किड्डी तेजी ने तुहाडा बदल करता, फिर तो आपे पता लग जाएगा कि इस फार्मूले का ये बाबे पक्कियां ते सच्चियां गल्लां का किन्ना फायदा हुंदा है। एक कहण दी लोड़ नहीं, ये आपे मुंह बोलेगा और फिर तुम एक मजे की गल हो जाएगा। जिन्हों शुगर है, शुगर कंट्रोल नहीं आती,
ਇਨਸੁਲਿਨ ਲਾ ਦੇ, ਗੋਲੀਆਂ ਪੀ ਕੇ, ਪਤਾ ਨਹੀਂ ਕੀ ਕੁਛ ਕਰਦੇ ਨੇ। ਉਹ ਇਹੋ ਆਟਾ ਇਸਤੇਮਾਲ ਕਰ, ਇਨਸ਼ਾਅੱਲਾ ਉਹਨਾਂ ਦੀ ਸ਼ੂਗਰ ਕੰਟਰੋਲ ਆ ਜਾਏਗੀ, ਕਾਬੂ ਆ ਜਾਏਗੀ। ਫਿਰ ਆਪਣੇ ਡਾਕਟਰ ਨਾਲ ਸਲਾਹ ਕਰਕੇ ਐਸਾ ਐਸਾ ਇਨਸੁਲਿਨ ਘਟਾਈ ਜਾ, ਇਹ ਰੋਟੀ ਖਾਂਦੇ ਰਹਿਣ, ਜਿੱਥੇ ਤੁਹਾਡਾ ਇਨਸੁਲਿਨ ਟੀਕਾ ਗੋਲੀ ਉਹਦੇ ਤੋਂ ਤੁਹਾਡੀ ਬੱਚਤ ਹੋ ਜਾਏਗੀ, ਜਿੱਥੇ ਘੱਟ ਤੋਂ ਘੱਟ ਦਵਾਈ ਖਾਣੀ ਪੈਣੀ। ਤਾਂ ਬਲਕਿ ਮੈਂ ਮੇਰੇ ਤਜਰਬੇ ਦੇ ਬੁਨਿਆਦ 'ਤੇ ਚੰਦ ਲੋਕਾਂ ਤੋਂ ਦਵਾਈ ਦੀ ਜ਼ਰੂਰਤ ਨਹੀਂ ਰਹਿੰਦੀ, ਉਹ ਸਿਰਫ ਆਟਰਡਾਈਜ਼ ਚੱਲਦੇ ਨੇ। ਪਰ ਸ਼ਰਤ ਇਹ ਆ ਕਿ ਵਾਕ ਕਰਨੀ ਹੈ ਜ਼ਰੂਰ, ਸੁਬਹਾ ਵੀ ਕਰਨੀ ਹੈ, ਸ਼ਾਮ ਵੀ ਕਰਨੀ ਹੈ। ਅੱਧਾ ਘੰਟਾ ਕਰ ਲਓ, ਘੰਟਾ ਕਰ ਲਓ, ਉਹ ਤੁਹਾਡੀ ਮਰਜ਼ੀ ਹੈ। ਇਸ ਇਲਾਵਾ ਫਿਰ ਹੋਰ ਕੀ ਕਰਨਾ ਹੈ? ਪਿਛਲੇ ਅਗਲਾ ਵੀਡੋ ਮੈਂ ਇਨਸ਼ਾਅੱਲਾ ਨਿੱਬੂ 'ਤੇ ਕਰਾਂਗਾ, ਔਰ ਨਿੱਬੂ ਦਾ ਦੱਸਣ ਲੱਗਾ। ਜਿਨ੍ਹਾਂ ਨੂੰ ਨਿੱਬੂ ਤੋਂ ਐਲਰਜੀ ਨਹੀਂ, ਉਹ ਸੁਬਹਾ ਉੱਠਣ, ਨੀਮ ਗਰਮ ਪਾਣੀ ਲੈਣ, ਨਿੱਬੂ ਇੱਕ ਗਲਾਸ ਦੇ ਵਿੱਚ ਨਚੋੜਨ, ਸੁਬਹਾ ਪੀ ਲੈਣ। ਇਵੇਂ ਦੁਪਹਿਰ ਨੂੰ ਪੀ ਲੈਣ, ਇਵੇਂ ਸ਼ਾਮ ਨੂੰ ਪੀ ਲੈਣ। ਜਿਹੜੇ ਖੱਟੀ ਚੀਜ਼ ਤੋਂ ਐਲਰਜੀ ਮਹਿਸੂਸ ਕਰਦੇ ਨੇ ਉਹ ਤਾਂ ਨਿੰਬੂ ਪੀ ਲੈਣ, ਜਿਹਨਾਂ ਨੂੰ ਐਲਰਜੀ ਨਹੀਂ ਉਹ ਤਾਂ ਉਹ ਪੀ ਲੈਣ। ਔਰ ਜਿਵੇਂ ਜਿਵੇਂ ਤੁਸੀਂ ਰੋਟੀ ਖਾਓਗੇ, ਆਟਾ ਖਾਓਗੇ, ਉਵੇਂ ਉਵੇਂ ਤੁਸੀਂ ਠੀਕ ਹੋ ਜਾਓਗੇ ਇਨਸ਼ਾਅੱਲਾ। ਔਰ ਫਿਰ ਮਜ਼ੇ ਵਾਲੀ ਗੱਲ ਤੁਹਾਨੂੰ ਇਹ ਵੀ ਦੱਸਦੀ ਕਿ ਜਿੰਨਾ ਲੋਕਾਂ ਦੇ ਗਿੱਟੇ ਗੋਡੇ ਲੱਤਾਂ ਪੀੜ ਪੁੜੀਆਂ ਕਰਦੇ ਨੇ, ਗਿੱਟੇ ਗੋਡੇ ਬੜੇ ਦਰਦ ਕਰਦੇ ਨੇ, ਉਹ ਵੀ ਠੀਕ ਹੋ ਜਾਣਗੇ ਇਸੇ ਨਾਲ। ਤੁਹਾਨੂੰ ਇਸ ਤੋਂ ਇਲਾਵਾ ਕੁਛ ਨਹੀਂ ਕਰਨਾ ਪੈਣਾ, ਇਸੇ ਨਾਲ ਹੀ ਠੀਕ ਹੋ ਜਾਣਗੇ ਇਨਸ਼ਾਅੱਲਾ। ਇਹ ਤੁਸੀਂ ਇਹ ਪੱਕੀਆਂ ਅਤੇ ਸੱਚੀਆਂ ਗੱਲਾਂ ਮੇਰੀਆਂ ਘੁੱਟ ਕੇ ਪੱਲੇ ਪਾ ਲਓ, ਜਿਵੇਂ ਕਹਿੰਦਾ ਉਵੇਂ ਕਰੋ। ਮੈਂ ਨਹੀਂ ਚਾਹੁੰਦਾ ਕਿ ਵੀਕ ਵੀ ਲਓ ਕਿ ਇੱਡਾ ਲੰਮਾ ਵੀਡੀਓ ਐਡੀ ਲੰਬੀ ਹੋਵੇ ਕਿ ਤੁਸੀਂ ਵੇਖਦੇ ਆ ਵੀ ਉਹ ਚੰਦ ਗੱਲਾਂ ਨੇ ਕਰ ਲਓਗੇ ਤੁਹਾਡਾ ਫਾਇਦਾ, ਨਾ ਕਰੋ ਫਿਰ ਵੀ ਠੀਕ। ਮੈਨੂੰ ਮੇਰੇ ਪੁੱਤਰ ਨੇ ਡਿਊਟੀ ਡਾਲਤੀ ਬਾਬਾ ਸਾਨੂੰ ਜੋ ਤੇਰੇ ਤਜਰਬੇ 'ਤੇ ਹੋ, ਔਰ ਫਿਰ ਤੁਹਾਨੂੰ ਦੱਸਾਂ ਕਿ ਮੈਂ 3 ਸਾਲਾਂ 'ਤੇ ਖਾਂਦਾ ਪਿਆ, ਖੁਦ ਮੇਰੇ ਬੱਚੇ ਖਾਂਦੇ ਨੇ, ਅਸੀਂ ਬਣਾ ਰਹੇ ਹਾਂ। ਜਿਹਨੂੰ ਬਣਾਉਣ ਦੀ ਦਿੱਕਤ ਹੋਵੇ ਉਹ ਮੈਂ ਆਪਣੇ ਬੱਚੇ ਨੂੰ ਕਹਾਂਗਾ ਤੁਹਾਨੂੰ ਫੋਨ ਦਾ ਨੰਬਰ ਦੇ ਦੇਵੇ, ਉਹ ਸਾਡੇ ਕੋਲ ਤੁਸੀਂ ਮੰਗਵਾ ਲੈਣਾ ਜਿਹੜੇ ਨਹੀਂ ਬਣਾ ਸਕਦੇ, ਉਹ ਇਹ ਤੁਸੀਂ ਇਸਤੇਮਾਲ ਕਰੋ, ਔਰ ਇਨਸ਼ਾਅੱਲਾ ਇਹਦਾ ਤੁਹਾਨੂੰ ਫਾਇਦਾ ਹੋਵੇਗਾ। ਤੁਹਾਨੂੰ ਖੁਦ ਹੀ ਪਤਾ ਲੱਗੇਗਾ ਮੋਟਾਪਾ ਜਿਸ ਵੇਲੇ ਤੁਸੀਂ ਕੰਟਰੋਲ ਹੋ ਜਾਏ, ਫਿਰ ਕਦੇ ਕਦੇ ਵੱਧ ਜਿਹੜੇ ਕਰਨ ਦਾ ਕੋਈ ਮਸਲਾ ਨਹੀਂ। ਮਗਰ ਇਹ ਕੰਟੀਨਿਊ ਤੁਸੀਂ ਲਗਾਤਾਰ ਇਹ ਆਟਾ ਇਸਤੇਮਾਲ ਕਰੋ, ਇਹ ਆਪਣਾ ਮੂੰਹ ਆਪੇ ਹੀ ਬੋਲੇਗਾ, ਮੈਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ। ਮੈਂ ਹਰ ਵੀਲੋਗ ਤੋਂ ਬਾਅਦ ਮੈਂ ਸਾਰਿਆਂ ਨੂੰ ਦਰਖਾਸਤ ਕਰਨਾ ਕਿ ਸਿਰਫ ਇੱਕ ਚੀਜ਼ ਦਾ ਖਿਆਲ ਰੱਖੋ ਕਿ ਜਿਹੜੇ ਪੈਸੇ ਤੁਸੀਂ ਡਾਕਟਰ ਦੇ ਫੀਸਾਂ ਦੇ, ਟੈਸਟਾਂ ਦੇ, ਜੇਕਰ ਤੁਹਾਡੇ ਬਾਬੇ ਇਹਨਾਂ ਚੀਜ਼ਾਂ ਤੋਂ ਫਾਇਦਾ ਮਹਿਸੂਸ ਕਰੋ ਤੇ ਉਹਨਾਂ ਫੀਸਾਂ ਦਾ ਅੱਧ ਕਿਸੇ ਗਰੀਬ ਦੇ ਰੋਜ਼ੇ ਰਹਾ ਦਿਓ, ਕਿਸੇ ਗਰੀਬ ਨੂੰ ਕਿਸੇ ਗਰੀਬ ਦਾ ਪਤਾ ਹੋ ਜਾਏ ਰੋਜ਼ੇ ਰਹਾ ਦਿਓ, ਲੰਗਰ ਤਕਸੀਮ ਕਰਦੇ, ਮੈਨੂੰ ਦੁਆ ਦਿਓ ਅੱਲਾ ਯਾਦ ਮੇਰੀ ਆਖਰੀ ਸੌਰਜ ਹੈ ਅਤੇ ਤੁਹਾਡੀਆਂ ਮੁਸ਼ਕਲਾਂ ਸਾਂਭ ਦੇ ਅੱਲਾ ਮੀਆਂ, ਤੁਹਾਨੂੰ ਮੈਨੂੰ ਸਾਰਿਆਂ ਨੂੰ ਸਿਹਤ ਦੇ, ਔਰ ਜ਼ਿੰਦਗੀ ਦਾ ਨਿਜ਼ਾਮ ਖੁਸ਼ੀ ਆਰਾਮ ਦੇ ਨਾਲ ਚੱਲਦਾ ਸਾਂਭ।